देखो जी, इस दुख की घड़ी च परिवार नाल खड़े हाँ।
ते वो एडे बड़े महान कलाकार सन जिन्हां नूं सजदा करना समुचे पंजाबियों का फर्ज बनता है, सरकारां दा फर्ज बनता है कि गुरमीत बाबा होना ने साड़ी लोक विरासत नूं साड़ी लोक गायकी नूं कल्ले पंजाब दे विच ही नहीं भारत दे विच ही नहीं बल्कि पूरे विश्व दे विच उन्होंने उस दे मतलब कि उहदा प्रचार प्रसार लई काम कीता है। तो अज उन्हां दे अंतम अरदास शामिल होने लई अचेचे तौर पर पहुंचे हैं, होर भी कलाकार भाईचारा पहुंचे है, तो साडा फर्ज बनता हैगा कि असी परिवार के इस दुख की घड़ी उन्हां दे नाल खड़ीए। तो नाल नाल मैं थोड़े माध्यम राही ये भी कहना चाहुंदा कि सरकारां नूं भी कलाकारां दी बांह फड़नी चाहीदी है, सरकारां बनदियां इसे लई ने, लोक बनाउंदे ने, ते जिहड़े अच्छे कलाकार फनकार आपदी उस गायकी तो मतलब के वडेरे हो जाते हैं, प्रोग्राम घट जाते हैं, उन्हां दी सांभ संभाल उन्हां नूं सामना है, तो उन्हां दे रख रखाव दे लई, उन्हां दे परिवारां दे रख रखाव दे लई, उन्हां दे मैडिकल सहूलतां, तो वह सारा कुछ सरकारां नूं करना चाहिए। तो सरकारां नूं इन्हां कलाकारां दे लई उस तरह का एक म्यूजियम बनाना चाहिए जिथे इन्हां दी विरासत नूं सामिया जा सके, आने वाली पनीरियां वो तो कुछ सीख सकन, सीध लै सकन। सो इस गल का मैनूं दुख भी हैगा कि पता नहीं क्यों नहीं हुण तक किसी भी सरकार ने इस तरह का हमला मारिया। तो साढ़े मानयोग मुख्यमंत्री चरणजीत चन्नी होनी उन्हां कोल ही कल्चर डिपार्टमेंट है, उही वजीर ने इसे दे, ते उन्हां नूं चाहिंदा कि अज कोई आपदे दूत जरिए कोई ना कोई अच्छी अनाउंसमेंट इत्थे कराउण, ते उन्हां दे परिवार नूं तरवास देण, ते उन्हां दीआं उन्हां दे कीते कम्मां नूं सामिया जावे। कहते ने साडा एक कल्चर डिपार्टमेंट वालों पंजाब का म्यूजियम तैयार करवाया जाए, ते बाकी भी होर कलाकार जिहड़े पंजाब दे इस वडेरी उम्र च ने उन्हां नूं मैडिकल सहूलतां देनियां, उन्हां नूं सामना, उन्हां नूं पेंशनां लाउणियां, वो सारा काम जिहड़ा हैगा वो सरकारां दा है, क्योंकि सरकार लोकां दी है। तो जदों लोक पक्की गल्लां करनगे तो नैचुरली वो अच्छा लगेगा सारे लोगों नूं। आ हुण गरीब जी ने इत्थे अमृतसर नूं बिलोंग कर देना, एडे वधिया पोइट ने, पर इन्हां नूं कोई नहीं पुछ रहा, इन्हां नूं कोई नहीं पुछ रहा कि थोड़ी दवाई दारू कित्थों आउंदी है, ते तुसीं आपदी 60 साल तो रब जी 60 साल तो ते रखड़ी बाई दी रही। सो यही हैगा कि अज मैं आपदी मानयोग भैण नूं जिहदे नाल मेरा 1986 तो रह के हुण तक परिवारक सांझ रही है, उन्होंने श्रद्धांजलि भेंट करना। साडे वांग नहीं होए कि असी दिल लगी कुड़ी गुजरात दी गाण लग गए, जां कोई क्योंकि पैसे कमाण वास्ते जां मशहूर होण वास्ते, उन्होंने उही जीवन रखिया, उन्हां ही सादा जीवन रखिया, उही सादी गायकी जिहड़ी सी उह लोकां तक पहुँचाई, ते पंजाब दे कल्चर नूं लोगों तक लैके गए, अलगोजिया ना गाया, चिमटे ना गाया, तो मतलब यहोज जे लोग साज ने उन्होंने नाल ही गाने की ट्राई की जिहड़ा कि साडा विरसा है। सो आई थिंक सरकार नूं इन्हां चीज़ों बारे जरूर सोचना चाहिए कि अज वो बुलंद आवाज की मलिका उच्ची हेक हुण नहीं सानू, वो हुण तां वीडियो विच ही लभणगियां लेकिन लाइव नहीं असीं देख सकते, किड्डी उच्ची हेक दे मालिक सी वो, किड्डे मतलब कि लीजेंड गायक सी, उन्होंने कदे माड़ा नहीं गाया। अगों उन्हां दीआं बेटियां उन्होंने भी बहुत कमाल दा पंजाबी इंडस्ट्री नूं पंजाबी म्यूजिक नूं बड़ा कुछ दिता। सो मैं पहलां तो उन्हां दीआं मैं छोटा हुंदा वी उन्हां दा इक गाणा गाउंदा हुंदा जी, दो क लाइनां ही मैनूं है ना, भी हरिए नहीं भरीए रस कसूर किने व्याया इन्नी दूर है। सो ਕਿੱਦਾਂ ਉਹਨਾਂ ਦੀ ਆਵਾਜ਼ 'ਚ ਯਾਰ ਇੱਕ ਫੋਕ ਸੀ, ਇੱਕ ਦਰਦ ਸੀ ਜੋ ਗਾਉਂਦੇ ਸੀ, ਪਤਾ ਲੱਗਦਾ ਸੀ ਯਾਰ ਕੋਈ ਇਨਸਾਨ ਗਾ ਰਿਹਾ। ਸੋ ਐਡੀ ਲੀਜੈਂਡ ਆਵਾਜ਼ ਦਾ ਤੁਰ ਜਾਣਾ ਇਹ ਮੰਦਭਾਗਾ ਆ। ਸੋ ਇਹ ਬਾਕੀ ਪੰਮੀ ਬਾਈ ਜੀ ਉਹਨਾਂ ਨੇ ਔਰ ਜੱਸੀ ਭਾਅ ਜੀ ਉਹਨੇ ਜੋ ਕਿਹਾ, ਇਹ ਬਾਕੀ ਸਾਂਭ ਸੰਭਾਲ ਦੀ ਲੋੜ ਆ ਸਰਕਾਰ ਨੂੰ। ਸਰਕਾਰਾਂ ਵੱਲੋਂ ਕੁਛ ਵੀ ਕਲਾਕਾਰਾਂ ਵਾਸਤੇ ਕੋਈ ਉਪਰਾਲੇ ਨਹੀਂ ਕੀਤੇ ਜਾ ਰਹੇ, ਐਂਡ ਸਮੇਂ 'ਤੇ ਆ ਕੇ ਸਰਕਾਰਾਂ ਕਲਾਕਾਰਾਂ ਨੂੰ ਕੁਛ ਵੀ ਨਹੀਂ ਪੁੱਛਦੀਆਂ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਮੈਂ ਇਸ ਬਾਰੇ ਮੈਂ ਤਾਂ ਹੁਣ ਸਰਕਾਰ ਨੂੰ ਬੇਨਤੀ ਕਰ ਸਕਦਾ ਹੈ ਨਾ ਵੀ ਤੁਹਾਨੂੰ ਕਰਨਾ ਚਾਹੀਦਾ। ਸੋ ਗੌਰਮੈਂਟ ਨੂੰ ਚਾਹੀਦਾ ਵੀ ਜੇ ਤੁਹਾਨੂੰ ਜੇ ਇਸ ਦੁਨੀਆ 'ਤੇ ਇਹ ਪੰਜਾਬੀ ਮਿਊਜ਼ਿਕ ਨੂੰ ਕਿਸੇ ਲੀਜੈਂਟ ਦੀ ਹੈ ਨਾ ਆਵਾਜ਼ ਦਾ ਯੋਗਦਾਨ ਹੈ, ਤਾਂ ਤੁਹਾਨੂੰ ਉਸ ਆਵਾਜ਼ ਨੂੰ ਜਿਉਂਦਾ ਰੱਖਣ ਲਈ ਉਹਨਾਂ ਦੇ ਨਾਂ 'ਤੇ ਉਹਨਾਂ ਦੀ ਫੇਵਰ ਕਰਨੀ ਚਾਹੀਦੀ ਆ, ਉਹਨਾਂ ਦੀ ਹੈਲਪ ਕਰਨੀ ਚਾਹੀਦੀ ਆ। ਸੋ ਮੈਂ ਤਾਂ ਇਹ ਗੌਰਮੈਂਟ ਨੂੰ ਬੇਨਤੀ ਕਰਦਾ ਕਿ ਜ਼ਰੂਰ ਕਲਾਕਾਰਾਂ ਦੀ ਹੈਲਪ ਕਰੋ। ਸੋ ਵਧੀਆ ਗੱਲ ਆ, ਕਿਉਂਕਿ ਉਹ ਮੈਂ ਅਜੇ ਪਰਸੋਂ ਥੋੜ੍ਹੇ ਦਿਨ ਹੀ ਹੋਏ ਗੁਰਪ੍ਰੀਤ ਘੁੱਗੀ ਭਾਅ ਜੀ ਉਹਨਾਂ ਦੇ ਡੈਡੀ ਸਾਹਿਬ ਸਾਡੇ ਗੁਰਨਾਨ ਸਿੰਘ ਬੜੈ ਸਾਹਿਬ
ਤੁਹਾਨੂੰ ਪਤਾ ਵੀ ਗੁਰਮੀਤ ਬਾਬਾ ਜੀ ਉਹਨਾਂ ਨਾਲ ਪੜ੍ਹਦੇ ਰਹੇ ਉਹ ਇਕੱਠੇ ਜਦੋਂ ਮੈਂ ਪਹਿਲਾਂ ਵੀ ਸਟਰਗਲ ਟਾਈਮ ਕਰਦੇ ਹੁੰਦੇ ਸੀ ਅਤੇ ਪਾਪੇ ਨੇ ਕਹਿਣਾ ਤੁਹਾਨੂੰ ਪਤਾ ਨਹੀਂ ਹੋਏ ਬਈ ਵੀ ਬਾਬਾ ਜੀ ਦਾ ਕੋਈ ਗਾਣਾ ਸੁਣਾ ਹੈ ਨਾ ਅਤੇ ਮੈਂ ਥੋੜ੍ਹੇ ਦਿਨ ਪਹਿਲਾਂ ਹੀ ਗੱਲ ਕਰਦਾ ਮੈਂ ਪਾਪਾ ਯਾਰ ਤੁਹਾਡੇ ਕਲਾਸਮੇਟ ਤੁਰ ਗਏ ਕਹਿੰਦੇ ਹਾਂ ਯਾਰ ਬੜਾ ਬੜਾ ਮਨ ਉਹਨਾਂ ਨੇ ਭਰਿਆ ਅਤੇ ਬਸ ਇਹ ਗੱਲ ਆ ਵੀ ਚਲੋ ਮਹਾਰਾਜ ਨੂੰ ਬੇਨਤੀ ਆ ਉਹਨਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਆ ਕਿ ਉਹਨਾਂ ਦੇ ਉਹਨਾਂ ਨੂੰ ਆਪਣੇ ਚਰਨਾਂ ਨਿਵਾਸ ਦੇਣ ਇਹੀ ਕਹਿ ਸਕਦੇ ਹਾਂ ਬਾਕੀ ਲਿਜੈਂਟ ਵੋਕਲ ਸੀ ਇਹਨੂੰ ਕਹਿੰਦੇ ਵੀ ਅੱਜ ਕੱਲ੍ਹ 20-25 ਸਾਜ਼ਾਂ ਨਾਲ ਸਿੰਗਰ ਗਾਉਂਦੇ ਆ ਹੈ ਨਾ 3-4 ਤਾਂ ਢੋਲੀ ਹੁੰਦੇ ਲੇਕਿਨ ਉਹਨਾਂ ਨੇ 3 ਸਾਜ਼ਾਂ ਨਾਲ ਦੁਨੀਆਂ ਦੇ ਦਿਲ ਲੁੱਟੇ ਆ ਪੰਜਾਬੀ ਗਾਇਕੀ ਗਾ ਕੇ ਸੋ ਮੈਂ ਇਸ ਕਰਕੇ ਕਹਿੰਦਾ ਬੇਨਤੀ ਆ ਵੀ ਬਸ ਉਹਨਾਂ ਨੂੰ ਫੋਲੋ ਕਰੋ ਜਿਹੜੀ ਆਉਣ ਵਾਲੀ ਪੀੜ੍ਹੀ ਵੀ ਹੈ ਉਹਨਾਂ ਨੂੰ ਜੇ ਫੋਲੋ ਕਰਕੇ ਗਾਓਗੇ ਤਾਂ ਵਧੀਆ ਆਉਣ ਵਾਲੀ ਪੀੜ੍ਹੀ ਨੂੰ ਅੱਛੇ ਮਿਊਜ਼ਿਕ ਮਿਲੂਗਾ ਅੱਛਾ ਅੱਛੇ ਪੰਜਾਬੀ ਗਾਇਕੀ ਮਿਲੂਗੀ ਸੋ ਮੈਂ ਮਹਾਰਾਜ ਸੱਚੇ ਪਾਤਸ਼ਾਹ ਕੇ ਦੁਆ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸਦੇ ਹਾਂ ਬਚਪਨ ਦੇ ਵਿੱਚ ਜਦੋਂ ਮੈਂ ਹੋਸ਼ ਸੰਭਾਲੀ ਉਸ ਵੇਲੇ ਮੈਂ ਗੁਰਮੀਤ ਬਾਬਾ ਜੀ ਉਹਨਾਂ ਨੂੰ ਸੁਣਨਾ ਸ਼ੁਰੂ ਕੀਤਾ ਮੈਂ 6ਵੀਂ ਕਲਾਸ 'ਚ ਪੜ੍ਹਦਾ ਸੀ ਜਦੋਂ ਬਲਵੀਰੋ ਭਾਬੀ ਫਿਲਮ ਆਈ ਸੀਗੀ ਅਤੇ ਉਹਦੇ ਵਿੱਚ ਇੱਕ ਪਾਸੇ ਜਿਹੜੀ ਫਿਲਮ ਆਇਆ ਸੀ ਮੈਨੂੰ ਅੱਜ ਵੀ ਉਹ ਸੀਨ ਉਦੋਂ ਦਾ ਹੀ ਮੈਂ ਫਿਲਮ ਦੇਖੀ ਹੋਆ ਮੈਂ ਫਿਲਮਾਂ ਬਹੁਤ ਘੱਟ ਦੇਖਦਾ ਅਤੇ ਉਹ ਇੱਕ ਚੁਬਾਰੇ 'ਤੇ ਗੁਰਮੀਤ ਬਾਬਾ ਜੀ ਨੇ ਬੋਲੀ ਪਾਈ ਹੇਕ ਲਾਈ ਦੂਜੇ ਪਾਸਿਓਂ ਕੁਲਦੀਪ ਮਾਣਕ ਸਾਹਿਬ ਉੱਠੇ ਅਤੇ ਉਹ ਚੀਜ਼ ਨਾ ਜਿੱਦਾਂ ਲੂੰ ਕੰਡੇ ਮੇਰੇ 6ਵੀਂ ਕਲਾਸ 'ਚ ਮੇਰੇ ਯਾਨੀ ਕਿ ਮੈਨੂੰ ਕੁਛ ਹੋ ਗਿਆ ਬੈਠੇ ਨੂੰ ਅੰਦਰ ਵਿਆਹ ਕੀ ਹੋ ਗਿਆ ਬਾਕੀ ਫਿਲਮ ਮੈਨੂੰ ਯਾਦ ਰਹੀ ਜਾਂ ਨਹੀਂ ਰਹੀ ਯਾਦ ਪਰ ਉਹ ਜਿਹੜੀ ਗੁਰਮੀਤ ਬਾਬਾ ਜੀ ਅਤੇ ਕੁਲਦੀਪ ਮਾਣਕ ਜੀ ਦਾ ਇਕੱਠਿਆਂ ਦਾ ਉਹ ਸੀਗਾ ਚੀਜ਼ ਉਹਨੇ ਮੈਨੂੰ ਕਿਤੇ ਨਾ ਕਿਤੇ ਫੋਕ ਗਾਇਕੀ ਨਾਲ ਜੁੜਨ ਲਈ ਬਹੁਤ ਉਤਸ਼ਾਹਿਤ ਕੀਤਾ ਅਤੇ ਗੁਰਮੀਤ ਬਾਬਾ ਜੀ ਪਿਛਲੇ  50-60 ਸਾਲ ਤੋਂ ਫੋਕ ਗਾਇਕੀ ਨਾਲ ਲੋਕ ਗਾਇਕੀ ਨਾਲ ਜੁੜੇ ਸੀ ਉਹਨਾਂ ਨੇ ਨਹੀਂ ਆਲਾ ਦੁਆਲਾ ਵੇਖਿਆ ਆਲੇ ਦੁਆਲੇ ਕੀ ਚੱਲਦਾ ਆ ਕਿ ਕੋਈ ਉਹਨਾਂ ਕਿਉਂਕਿ ਦੋ ਅਰਥੀ ਜਿਹੜੀ ਦੁਗਾਣਾ ਗਾਇਕੀ ਸੀ ਉਹਨਾਂ ਦੇ ਬਰਾਬਰ ਚੱਲੀ ਆ ਉਹ ਅਸੀਂ ਕਹਿ ਦਿੰਦੇ ਅੱਜ ਕੱਲ੍ਹ ਅਸ਼ਲੀਲ ਗਾਇਕੀ ਬਹੁਤ ਜ਼ਿਆਦਾ ਚੱਲਦੀ ਆ ਅੱਜ ਕੱਲ੍ਹ ਵਾਇਲੈਂਸ ਵਾਲੇ ਗਾਣੇ ਆ ਇੱਦਾਂ ਨਹੀਂ ਹੈਗਾ ਉਹ ਕਿਉਂਕਿ ਅੱਜ ਕੱਲ੍ਹ ਵੀਡੀਓ ਬਣ ਗਏ ਉਹ ਸਾਨੂੰ ਸਾਹਮਣੇ ਗਡਾਸਾ ਲੈ ਕੇ ਬੰਦਾ ਸਿਰ 'ਚ ਮਾਰਦਾ ਦਿਸਦਾ ਆ ਪਰ ਜਿਹੜੀ ਪੁਰਾਣੀ ਗਾਇਕੀ ਸੀ ਉਹਦੇ ਵਿੱਚ ਲਫ਼ਜ਼ਾਂ 'ਚ ਮਾਰਦੇ ਸੀ ਉਹ ਅਸ਼ਲੀਲਤਾ ਵਿੱਚ ਵੀ ਉਹ ਸਾਰੇ ਕੱਪੜੇ ਲਾ ਦਿੰਦੇ ਸੀਗੇ ਪਰ ਗੁਰਮੀਤ ਬਾਬਾ ਜੀ ਉਹਨਾਂ ਦੇ ਬਰਾਬਰ ਲੋਕ ਗਾਇਕੀ ਦੇ ਸਿਰ 'ਤੇ ਖੜੀ ਹੋਈ ਅਤੇ ਉਹਨਾਂ ਨੇ ਸਾਰੀ ਜ਼ਿੰਦਗੀ ਪਿੱਛਾ ਮੁੜ ਕੇ ਨਹੀਂ ਵੇਖਿਆ ਮੈਂ ਹੁਣੇ ਹੀ ਇੰਟਰਵਿਊ ਕਰਦਾ ਸੀ ਮੈਂ ਉਹਦੇ ਵਿੱਚ ਕਿਹਾ ਸੀ ਕਿ ਜਿੰਨਾ ਔਖਾ ਦੇਸੀ ਘਿਓ ਪਹੁੰਚਾਉਣਾ ਹੁੰਦਾ ਹੈ ਉਨਾ ਹੀ ਔਖਾ ਵਧੀਆ ਗੀਤ ਚਲਾਉਣਾ ਹੁੰਦਾ ਹੈ ਵਧੀਆ ਗਾਇਕੀ ਕਰਕੇ ਨਾਂ ਬਣਾ ਕੇ ਰੱਖਣਾ ਬਹੁਤ ਮੁਸ਼ਕਲ ਆ ਸੋ ਉਹਨਾਂ ਨੇ ਉਸ ਚੀਜ਼ ਨੂੰ ਸਾਰੀ ਉਮਰ ਨਿਭਾਇਆ ਅਤੇ ਦੂਜੀ ਗੱਲ ਜਿਹੜੇ ਉਹਨਾਂ ਨੇ ਲੋਕ ਗੀਤ ਗਾਏ ਆ ਸਾਰੀ ਜ਼ਿੰਦਗੀ ਜਿਹੜੀਆਂ ਪੁਰਾਤਨ ਤਰਜ਼ਾਂ ਸੀ ਜਿਸ ਤਰ੍ਹਾਂ ਸਾਡੀਆਂ ਦਾਦੀਆਂ ਨਾਨੀਆਂ ਉਹਨਾਂ ਦੀਆਂ ਦਾਦੀਆਂ ਨਾਨੀਆਂ ਗਾਉਂਦੀਆਂ ਸੀ ਉਹਨਾਂ ਨੂੰ ਜਿਉਂਦਾ ਤਿਉਂ ਉਹਨਾਂ ਨੇ ਰਿਕਾਰਡ ਕਰਾਇਆ ਅਤੇ ਹੁਣ ਉਹ ਚੀਜ਼ ਹੈ ਨਹੀਂ ਗਾਇਕੀ ਸਾਰੀ ਬਦਲ ਗਈ ਆ ਪਰ ਆਉਣ ਵਾਲੀਆਂ ਸਦੀਆਂ ਵਿੱਚ ਆਉਣ ਵਾਲੀਆਂ ਜਨਰੇਸ਼ਨਾਂ ਜਾਣੀ ਕਿ ਹਜ਼ਾਰਾਂ ਸਾਲਾਂ ਤੱਕ ਵੀ ਜਦੋਂ ਪੁਰਾਤਨ ਸਾਡੀ ਪੰਜਾਬੀ ਗਾਇਕੀ ਨੂੰ ਕਿਤਾਬਾਂ 'ਚ ਲੋਕ ਗੀਤਾਂ ਨੂੰ ਪੜ੍ਹਨਗੇ ਮਹਿੰਦਰ ਸਿੰਘ ਰੰਧਾਵਾ ਜਾਂ ਹੋਰ ਜਿਹੜੇ ਜਿਨ੍ਹਾਂ ਨੇ ਲੋਕ ਗੀਤ ਇਕੱਠੇ ਕੀਤੇ ਆ ਉਹਨਾਂ ਨੂੰ ਉਹ ਪੜ੍ਹਨਗੇ ਅਤੇ ਉਹ ਕਹਿਣਗੇ ਕਿ ਇਹਨਾਂ ਨੂੰ ਬਜ਼ੁਰਗ ਗਾਉਂਦੇ ਕਿੱਦਾਂ ਸੀ ਉਹਨਾਂ ਨੂੰ ਗੁਰਮੀਤ ਬਾਬਾ ਜੀ ਦੀ ਆਵਾਜ਼ ਸੁਣਨੀ ਪਊਗੀ ਉਹਨਾਂ ਨੂੰ ਲੱਭਣੀ ਪਊਗੀ ਯੂਟਿਊਬ 'ਤੇ ਜਾ ਕੇ ਸੋ ਇੱਕ ਆਉਣ ਵਾਲੇ ਸਮੇਂ ਲਈ ਚਾਨਣ ਮਨਾਰਾ ਬਣ ਕੇ ਰਹਿਣਗੇ ਉਹ ਦੁਨਿਆਵੀ ਤੌਰ 'ਤੇ ਸਾਡੇ ਵਿੱਚ ਨਹੀਂ ਹੈਗੇ ਪਰ ਉਹਨਾਂ ਦੀ ਗਾਇਕੀ ਸਦਾ ਸਦਾ ਲਈ ਮਾਰਗਦਰਸ਼ਨ ਕਰੂਗੀ ਜਿਹੜਾ ਕੋਈ ਪੰਜਾਬੀ ਲੋਕ ਗਾਇਕੀ ਨੂੰ ਸਿੱਖਣਾ ਚਾਹੁੰਦਾ ਵਰਲਡ ਫੇਮਸ ਗੁਰਮੀਤ ਬਾਬਾ ਜੀ ਦੇ ਲਿਆਉਣ ਤੋਂ ਬਾਅਦ ਸਰਕਾਰਾਂ ਵੱਲੋਂ ਕੋਈ ਉਹਨਾਂ ਦੀ ਸੁਧ ਨਹੀਂ ਲਈ ਗਈ ਕੋਈ ਕੀ ਸਰਕਾਰਾਂ ਦੇ ਅੱਗੇ ਮੰਗ ਕਰਨੀ ਚਾਹੁੰਦੇ ਹੋ ਕਿ ਇਹੋ ਜਿਹੇ ਕਲਾਕਾਰਾਂ ਦੇ ਵਾਸਤੇ ਕੀ ਹੋਣਾ ਨਹੀਂ ਮੇਰੀ ਤਾਂ ਮੰਗ ਇਹੀ ਆ ਜੀ ਸਰਕਾਰਾਂ ਨੂੰ ਸਾਰਿਆਂ ਦਾ ਹੀ ਖਿਆਲ ਰੱਖਣਾ ਚਾਹੀਦਾ ਹਰੇਕ ਬੰਦਾ ਮਾਸਟਰ ਵੀ ਵਿਚਾਰੇ ਧਰਨੇ ਦੇ ਰਹੇ ਆ ਹੋਰ ਵੀ ਸਾਰੇ ਕਰ ਰਹੇ ਆ ਅਤੇ ਸਾਰੇ ਹੀ ਇਸ ਵੇਲੇ ਕੋਈ ਨਾ ਕੋਈ ਮੰਗ ਕਰ ਰਹੇ ਆ ਸੋ ਕਲਾਕਾਰਾਂ ਦੀ ਵੀ ਮੰਗ ਪਿੱਛੇ ਹੀ ਹੋ ਜਾਂਦੀ ਜਦੋਂ ਬਾਕੀਆਂ ਦਾ ਸਾਰਿਆਂ ਦਾ ਹੋ ਜਾਣਾ ਇਹਨਾਂ ਲਈ ਵੀ ਹੋ ਜਾਊਗਾ ਜੀ ਸੋ ਜਿਹੜੇ ਲੋਕ ਕਲਾਕਾਰ ਜਿਹੜੇ ਹੁੰਦੇ ਨਾ ਉਹ ਵੈਸੇ ਸਰਕਾਰਾਂ ਦੇ ਮੁਤਾਜ ਨਹੀਂ ਹੁੰਦੇ ਉਹ ਲੋਕ ਮਨਾਂ 'ਚ ਉਹਨਾਂ ਦਾ ਰਾਜ ਚੱਲਦਾ ਹੁੰਦਾ ਲੋਕਾਂ ਦੇ ਮਨਾਂ ਦੇ ਵਿੱਚ ਉਹਨਾਂ ਦੇ ਨਾਂ ਵੱਡੇ ਹੁੰਦੇ ਆ ਸੋ ਉਹ ਜਿਹੜਾ ਨਾਂ ਆ ਉਹ ਗੁਰਮੀਤ ਬਾਬਾ ਜੀ ਦਾ ਇੰਨਾ ਵੱਡਾ ਆ ਕਿ ਮੈਂ ਤੁਹਾਨੂੰ ਦੱਸ ਰਿਹਾ ਕਿ ਮੈਂ ਬਚਪਨ ਤੋਂ ਉਹਨਾਂ ਨੂੰ ਸੁਣਿਆ ਅਤੇ ਮੇਰੀ ਗਾਇਕੀ ਵਿੱਚ ਜਦੋਂ ਮੈਂ ਫੋਕ ਗਾਉਣਾ ਅਤੇ ਮੈਂ ਸੋਚਦਾ ਹਾਂ ਕਿ ਉਹ ਗੁਰਮੀਤ ਬਾਬਾ ਜੀ ਇਹਨੂੰ ਕਿੱਦਾਂ ਗਾਉਂਦੇ ਅਤੇ ਮੈਂ ਉਹ ਚੀਜ਼ ਕਰਨ ਦੀ ਕੋਸ਼ਿਸ਼ ਕਰਦਾ। ਆਖਰੀ ਸਵਾਲ ਹੈ ਜਿਸ ਤਰੀਕੇ ਨਾਲ ਉਹਨਾਂ ਦੀ ਵਿਦਾਇਗੀ ਹੋਈ ਹੈ ਉਹਨਾਂ ਦੀ ਜਦੋਂ ਪੰਜਾਬੀ ਸੱਭਿਆਚਾਰ ਦੀ ਝਲਕ ਉਹਨਾਂ ਵਿੱਚੋਂ ਦਿਖਾਈ ਜਾਂਦੀ ਸੀ ਕਲਾਕਾਰ ਜਿਹੜੇ ਸੀ ਉਹ ਵੀ ਉਸ ਤਰੀਕੇ ਨਾਲ ਪਹੁੰਚੇ ਸਰਕਾਰਾਂ ਵੀ ਨਹੀਂ ਪਹੁੰਚੀਆਂ ਪ੍ਰਸ਼ਾਸਨ ਵੀ ਨਹੀਂ ਪਹੁੰਚਿਆ ਅਤੇ ਜਿਹੜੇ ਪਿਆਰ ਕਰਦੇ ਸੀ ਸਾਫ਼ ਸੁਥਰੀ ਗਾਇਕੀ ਨੇ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚੀ ਵੀ ਜੇਕਰ ਇੰਨੀ ਸੇਵਾ ਕਰਕੇ ਇਸ ਤਰੀਕੇ ਨਾਲ ਵਿਧਾਉਣਾ ਤਾਂ ਫਿਰ ਉਹ ਦੂਸਰੀਆਂ ਗਾਇਕੀਆਂ ਠੀਕ ਨੇ।
इस तरह है जी, वो जिस दिन संस्कार सेगा उन्हों का उस दिन डेरा बसी प्रोग्राम से मेरा तो कमल का कट्ठिया का बिल्कुल ओपोजिट साइड सेगा जी। तो अज उन्हों अंतम अरदास उन्हों की अज कमल होना का संगरूर प्रोग्राम आ। तो राती असी टिकरी बार्डर से सके, तुम देखा होना है ना, असी उतों उन्हों सारे अपने किसानों प्रशादा छक के असी 9-10 बजे उतों तुरे हाँ। तो मैं 4 बजे घर पहुँचे तो मैं अपना इशनान पानी करके अमृतसर उन्होंने शरदा के फुल भेंट कर ले आ गया। होर आर्टिस्ट आए नहीं अजे इतने कोई पर जिदा हुण मैं दस्या वे संस्कार वाले दिन रुझेवे सीगे, अज मैं वेला सीगा ते मैं भज्जा आया इत्थे। सो इदां तां नहीं हो सकदा कि जिस दिन संस्कार सी उस दिन सारे बिजी सीगे। सो इह तां गिला हैगा आ, जरूर मेरा भी नाल गिला आ कि नहीं पहुँचे जिहड़े बजुर्ग आ, जिहड़े साडे इतिहास आ चलदे फिरदे, जिन्हां ने सानू इस काबिल कीता। इह जिहड़ियां शोहरतां ना इह बहुत थोड़ चिरियां आ। जदों अज गाणा चल जांदा ना बंदे नूं लगदा कि हुण बस मेरा समां आ, है ना। पर इह जिदां 60 साल चलना बहुत मुश्किल आ, 50 साल चलना बहुत मुश्किल आ। अजकल तो 5 महीने की गायकी आ, उस तो बाद नवा गाना चल जाता। पर उन्ने दिन जिहड़े सीनियर आ उन्होंने बसार के कहना कि मेरा नाम वड्डा, नाम बहुत छोटी चीज़ आ, प्यार बहुत वड्डी चीज़ आ। बिल्कुल, शुक्रिया जी। संगीत की दुनिया तो एक आवाज़ मध्यम पै गई है जी, पंजाब की एक पहचान सी गुरमीत बावा जी। जे शुरू तो मैं देखा जिन्नी सवेर चढ़ी उन्होंने नाँ ते उन्होंने आवाज़ की जिन्नी रोशनी पंजाब च नहीं विश्व च फैली, अज सानू सारयां नू अफसोस है कि वो साडे विच नहीं रहे। गायकी विच जो उन्होंने मल्ला मारियां ने वह सारी दुनिया जानती है। नैचुरली दुख पहुँचता जो यह शख्स देखो सदियों बाद पैदा होंगे ऐसे कलाकार, सदियों बाद तो उन्होंने जाना संगीत जगत में बहुत वड्डा घाटा। उन्होंने सदीवी अमर रखने वास्ते सरकार वालों की किया जाएगा? सरकार असी जाके गल करांगे CM साहब नाल भी कि उन्होंने अमृतसर कम से कम एक यादगार जरूर बनाई जाए, उन्होंने ना तो सड़क का ना, सड़क का ना भी रखा जाएगा। ये मैं अपने मेरे कॉन्स्टिट्यूएंसी दे विच ने एक सड़क का बिल्कुल उन्होंने ना ते रखा जाएगी सड़क का ना, और होर भी जो बन पाएगा असी सारा मीटिंग करके उन्होंने समर्पित करांगे। ठीक है, थैंक यू।